पत्रकारी बारे इन्होंने चेक करनी है मैं करूंगी पर दो गल्ला दो तीन नुक्ते जिहड़े लगातार साढ़े नाल जिहड़े बावास्ता ने वो करने जरूरी ने। पहली तो गल मैं साढ़े वाइस चांसलर डॉक्टर जसपाल सिंह उन्हां दा धन्नवाद करदा होया ये कि ग्लोबल पंजाब फाउंडेशन वालों एक सैमीनार किया गया जिसे बलबीर मोमी की किताब कनेडा का राइटर है उन्होंने मांग की कि डायस्पोरा से कोई कॉन्फ्रेंस हो गया धन्यवाद उन्होंने कि उन्होंने ये गल मनी। दूजी गल जी किस किस्म का पहचान साड़ी होनी चाहिए है जा बन रही है जा है ये बारे दो तीन इंसीडेंट। आस्ट्रेलिया का एक सब आर्डर ब्लैक टॉन मैं उसे बैठा किसी दोस्त ने मैं लैन आना सी टाइम सी मेरे को मैं रेलवे स्टेशन पर बैठा उत्थे इको एक गोरा जिहड़ा मैं गोरा लगता सी इको बंदा उसकी ड्यूटी गड्डी आया करे पहला हैंडीकैप बजुर्ग बच्चे चढ़े कर गल खत्म मैं उसे बैठा देख रहा है वो जरा बोर्ड जहाँ जी चलो चॉकलेट कट रहे हैं कोक कट रहे हैं मैं सोच रहा इमेजिनेशन च भी यह जहाँ कितने साढ़े पंजाब चॉकलेट का की हाल इतने तो ATM भी चक के लेते हैं लोग। अचानक 10-15-20 मिनट बाद गड्डी रुकी वो बंदा मेरे बाल में जो तुरया हों मैं कहा भाई किहड़ा इलाका है तेरा पंजाब चो वो कहता पहला तो तुम ये दसो पछाणिया किवें मैं क्या हीर गुजी ना रहे हजार पिछों क्या अद्धा घंटा हो गया उदो हीर कितने गई सी दम सी उहदे तर्क दे विच मैं क्या हुण गड्डी रुकी कहता रुकी मैं क्या तू गोरे नाल टकराया कहता टकराया तेरे बुल हिले कहता हिले मैं बस ऐसे मौके को पंजाबी गाल कट सकता मेरा एक प्रोग्राम खरिया गल्लां यूट्यूब ते जे जाके देखोगे 167 बंदियां ने कल तक 50,000 तो वध लोगों ने देखा सी 167 बंदियां ने उही जिहा गालां लिखियां ने ते जदों मैं पता कीता कित्थों आ गईआं ने ज्यादा गालां अमरीका और कनेडा तो आईआं ने होर किहनूं आईआं ने ਉਹ ਗਾਲਾਂ ਜਿਹੜੀਆਂ ਨੇ ਉਹਨਾਂ ਗਾਲਾਂ ਦੇ ਬੇਸ ਤੇ ਮੈਂ PhD ਗਾਲਾਂ ਤੇ ਕਰਾਉਣੀ ਸ਼ੁਰੂ ਕੀਤੀ ਹੈ ਕਿ ਪੰਜਾਬੀ ਗਾਲਾਂ ਕੱਢਣ ਵੀ ਜਾਣਦੇ। ਨੰਬਰ 3 ਇਹ ਸੱਭਿਆਚਾਰ ਦੀ ਪਛਾਣ ਦੀ ਜਿਹੜੀ ਗੱਲ ਹੈ ਕੈਨੇਡਾ ਦੇ ਵਿੱਚ ਪਤਾ ਨਹੀਂ ਸੱਚ ਹੈ ਜਾਂ ਝੂਠ ਇੱਕ ਬੰਦੇ ਨੇ ਮੈਨੂੰ ਦੱਸਿਆ ਕਿ ਇੱਕ ਬੰਦੇ ਨੇ ਟਰੱਕ ਪਾਇਆ ਹੁਣ ਸਾਡੇ ਸੱਭਿਆਚਾਰ ਦੇ ਵਿੱਚ ਨਜ਼ਰ ਤੋਂ ਬਚਣ ਦੀ ਬੜੀ ਲੋੜ ਹੈ ਤੇ ਉਸ ਨੇ ਟਰੱਕ ਦੇ ਮੂਹਰੇ ਜੁੱਤੀ ਟੰਗ ਲਈ ਔਰ ਉਹ ਜੁੱਤੀ ਟੰਗੀ ਜਾ ਰਿਹਾ ਤੇ ਦੂਰੋਂ ਗੋਰੇ ਨੇ ਫੋਨ ਕਰਤਾ 911 ਤੇ ਵੀ ਬੰਦਾ ਮਾਰ ਕੇ ਉਹਦੇ ਪੈਰ ਚੱਕੀ ਜਾਂਦੀ ਔਰ ਉਹ ਕਿਉਂਕਿ ਉਹ ਬੰਦਾ ਮੇਰੇ ਵਰਗਾ ਦੇਸੀ ਉਹਨੂੰ ਘੇਰਿਆ ਹੋਇਆ ਉਹਨੂੰ ਅੰਗਰੇਜ਼ੀ ਨਾਲ ਸਮਝ ਆਵੇ ਉਹ ਕਹੇ ਨਜ਼ਰ ਤੋਂ ਹੈ ਤੇ ਨਜ਼ਰ ਪੱਟੂ ਹੈ ਕਮਿਊਨਿਟੀ ਲੀਡਰ ਬੁਲਾਇਆ ਗਿਆ ਉਹਨੂੰ ਸਮਝਾਇਆ ਗਿਆ ਇਹ ਵੀ ਸਾਡੇ ਸੱਭਿਆਚਾਰ ਦੀ ਪਛਾਣ ਹੈ ਕਿਉਂਕਿ ਅਸੀਂ ਸੱਭਿਆਚਾਰ ਤੋਂ ਨਾਲ ਲੈ ਕੇ ਚੱਲੇ ਹਾਂ। ਸਵਾਲ ਜਿੱਥੇ ਮੈਂ ਇਸ ਨੁਕਤੇ ਨਾਲ ਖੜਾ ਕਰਨਾ ਚਾਹੁੰਦਾ ਇਹ ਹੈ ਕਿ ਸਾਡੇ ਪੰਜਾਬ ਦੇ ਸਾਰੇ ਪੱਖ ਜਿਹੜੇ ਪੱਖ ਸਾਡੇ ਸਹੀ ਨੇ ਜਾਂ ਗਲਤ ਨੇ ਅਸੀਂ ਉਵੇਂ ਉੱਧਰ ਲੈ ਕੇ ਗਏ ਹਾਂ। ਨੰਬਰ 2 ਜਿਹੜੀ ਗੱਲ ਬਹੁਤ ਜ਼ਿਆਦਾ ਵਿਚਾਰਨਯੋਗ ਹੈ ਜਿੰਨੇ ਮੇਰੇ ਵੀਰ ਬੈਠੇ ਨੇ ਪੰਜਾਬੀ ਪ੍ਰਵਾਸ ਵੈਸੇ ਮੈਂ ਇੱਕ ਨੁਕਤਾ ਦੱਸਾਂ ਪ੍ਰਵਾਸ ਥੋੜ੍ਹਾ ਬਹੁਤਾ ਸਭ ਨੇ ਹਿਲਾਇਆ ਅਸੀਂ ਵੀ ਹਿਲਾਇਆ ਅਸੀਂ ਆਪਦੇ ਪਿੰਡ ਚੋਂ ਸ਼ਹਿਰ ਚ ਆਉਂਦੇ ਹਾਂ ਤੇ ਸਾਡਾ ਵੀ ਖੇਪ ਹੈ ਅਸੀਂ ਵੀ ਦੇਖਦੇ ਹਾਂ ਪ੍ਰਵਾਸ ਵਾਲੀਆਂ ਸਮੱਸਿਆਵਾਂ ਇੱਥੇ ਵੀ ਨੇ। ਧਰਮਿੰਦਰ ਦਾ ਜਿਹੜਾ ਡਾਂਗੋ ਦਾ ਪੈਦਾ ਹੋਇਆ ਸਾਹਨੇਵਾਲ ਦਾ ਪਲਾਟ ਹੈਬੋਵਾਲ ਦੇ ਵਿੱਚ ਲੁਧਿਆਣੇ ਉਹਦਾ ਪਲਾਟ ਦੱਬਿਆ ਕਿਸੇ ਨੇ ਉਹਦੀ ਰਜਿਸਟਰੀ ਕਰਾ ਦੇ ਪਰਸੋਂ ਦੀ ਖ਼ਬਰ ਹੈ ਜਿਹੜੀ ਪ੍ਰਵਾਸ ਉਹ ਚਾਹੇ ਉਹ ਬੰਬੇ ਦਾ ਚਾਹੇ ਕੈਨੇਡਾ ਦਾ ਉਹ ਜਿਹੀ ਪ੍ਰੋਬਲਮ ਇੱਥੇ ਵੀ ਹੁੰਦੀਆਂ ਨੇ ਲੇਕਿਨ ਕੀ ਸਾਡੀਆਂ ਮੈਂ ਬੇਨਤੀ ਕਰਦਾ ਜੇ ਨਹੀਂ ਪਸੰਦ ਤੁਸੀਂ ਇੱਥੇ ਆ ਕੇ ਬੋਲ ਲਓ ਹਾਂਜੀ।
मैं ये कहना चाहना है कि साडे पंजाब दे जिन्ने भी चंगे जां मंदे पक्त असीं उत्थे नाल लै गए पछाण स्थापित कर ली उसे तरह की, पर की सिर्फ उस थां ते जाके देश बदल दे नाल अपने भाईचारे दे विच ही रहना। असीं बहुत घट दूजे भाईचारे विच विचरदे हैं जिहड़े उत्थों दे लोकल नेटिव लोग ने, उन्हां तों असीं दूरी बना के रखदे हैं। इसे संदर्भ दे विच मैं अपनी गल पत्रकारी की करनी है। असीं इस गल दा सानूं माण है कि पंजाबी मीडिया चाहे प्रिंट है चाहे रेडियो है ते चाहे टेलीविजन, टेलीविजन थोड़ा घट है लेकिन रेडियो और प्रिंटिंग ने अखबारों ने बहुत बड़ा योगदान पाया उत्थे। पर कमाल इस गल दी है कि असी योगदान जिहड़ा पाया साडी साडीआं जड़ां लाउण दे विच है, असी उहनां नूं जड़ां भी ला लैंदे हां, उहनां दे प्रॉब्लम भी हाईलाइट करदे हां, सब कुछ करदे हां, लेकिन की असी सही पासे गल करदे हां। उहदे दो एग्जाम्पल मैं एक स्टडी करवाई, तुसीं भी कर सकदे हो संडे दे मैट्रिमोनियल इधरले ते उधरले वीकली पेपर दे देखो, उहदे च सब तों वध जिहड़े ब्याहां दीआं जिहड़े इश्तिहार छपदे ने उहदा इबारत की है कि इक कुड़ी लई सुनखी कुड़ी 5 फुट 7 इंच लई ਉਹਦੀ ਜਾਤ ਲਿਖਿਓ, ਇੱਕ ਮੁੰਡਾ ਚਾਹੀਦਾ ਪਰ ਉਹੀ ਅਪਲਾਈ ਕਰਨ ਜਿਹੜਾ ਬਦਲੇ ਦੇ ਵਿੱਚ ਉਹਨਾਂ ਦੇ ਭੂਆ ਦੇ ਚਾਚੇ ਦੇ ਮਾਮੇ ਦੇ ਮੁੰਡੇ ਨੂੰ ਉੱਥੇ ਬੁਲਾ ਸਕਣ। ਜਿਹੜੇ ਪਾਸੇ ਨੂੰ ਮੀਡੀਆ ਨੂੰ ਇੱਕ ਇੱਕ ਪੇਜ ਦੇ ਇਸ਼ਤਿਹਾਰ ਜਿਹੜੇ ਸ਼ਾਇਦ ਇੰਡੀਆ ਚ ਦੇਖਣ ਨੂੰ ਨਹੀਂ ਮਿਲਦੇ, ਕੈਨੇਡਾ ਦੇ ਅਖਬਾਰਾਂ ਚ ਦੇਖਣ ਨੂੰ ਮਿਲਦੇ ਨੇ ਕਿ ਜੇ ਤੁਸੀਂ ਆਪਣੀ ਸੱਸ ਨੂੰ ਕਾਬੂ ਕਰਨਾ, ਜੇ ਤੁਸੀਂ ਫਲਾਣੀ ਕੁੜੀ ਨੂੰ ਕਾਬੂ ਚ ਕਰਨਾ ਤਾਂ 3 ਦਿਨ ਚ ਚਮਤਕਾਰ ਦੇਖੋ। ਔਰ ਉਹ ਚਮਤਕਾਰ ਦੀਆਂ ਉਹ ਜੋਸ਼ੀਆਂ ਦੀਆਂ ਜਿਹੜੀਆਂ ਖਬਰਾਂ ਨੇ ਜਾਂ ਇਸ਼ਤਿਹਾਰ ਨੇ ਉਵੇਂ ਉੱਥੇ ਚੱਲ ਰਹੇ ਨੇ। ਮੈਂ ਸਾਡੀ ਯੂਨੀਵਰਸਿਟੀ ਤੋਂ ਇੱਕ ਲੈਕਚਰਰ ਉੱਥੇ ਚਲੇ ਗਏ, ਉਹਨਾਂ ਨੇ ਜਾ ਕੇ ਉੱਥੇ ਆਪਦਾ ਜੰਤਰ ਤੰਤਰ ਮੰਤਰ ਦਾ ਪ੍ਰੋਗਰਾਮ ਸ਼ੁਰੂ ਕਰ ਲਿਆ ਤੇ ਬਹੁਤ ਵਧੀਆ ਚੱਲ ਰਿਹਾ। ਕਹਿਣਾ ਮੈਂ ਚਾਹੁੰਦਾ ਕਿ ਕੀ ਅਸੀਂ ਇਸ ਕਿਸਮ ਦੀ ਪਛਾਣ ਦੀ ਗੱਲ ਕਰ ਰਹੇ ਹਾਂ ਕਿ ਸਾਨੂੰ ਲੋੜ ਹੈ ਕਿ ਅਸੀਂ ਮੀਡੀਆ ਫਾਰ ਐਗਜ਼ਾਮਪਲ ਮੀਡੀਆ ਦੇ ਵਿੱਚ, ਹਾਲਾਂਕਿ ਕਈ ਸਵਾਲ ਇਹ ਖੜੇ ਹੁੰਦੇ ਨੇ ਅਲੱਗ ਅਲੱਗ ਥਾਂ ਤੇ। ਆਸਟ੍ਰੇਲੀਆ ਦੇ ਵਿੱਚ 1898 ਦੇ ਵਿੱਚ ਪਹਿਲੀ ਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਜਾਂਦੀ ਹੈ, ਔਰ ਗੋਲਡਨ ਕੈਨੇਡਾ ਦੇ ਵਿੱਚ 1880 ਦੇ ਵਿੱਚ ਗੁਰਦੁਆਰਾ ਸਾਹਿਬ ਪਹਿਲਾ ਗੁਰੂ ਘਰ ਬਣ ਗਿਆ 1880 ਦੇ ਵਿੱਚ। ਕੈਨੇਡਾ ਦਾ ਪੰਜਾਬੀ ਔਰ ਆਸਟ੍ਰੇਲੀਆ ਦਾ ਪੰਜਾਬੀ ਦੋਨਾਂ 'ਚ ਬਹੁਤ ਫਰਕ ਹੈ ਔਰ ਦੋਨਾਂ ਦੇ ਮੀਡੀਆ 'ਚ ਬਹੁਤ ਫਰਕ ਹੈ। ਕੀ ਕਾਰਨ ਹੈ, ਕਿਵੇਂ ਹੋ ਸਕਦਾ, ਇਹਦੇ ਸਵਾਲ ਉਠਾਏ ਜਾ ਸਕਦੇ ਨੇ। ਅੱਜ ਉਹ ਜਿਹੜੀ ਗੱਲ ਨਿਊਜ਼ੀਲੈਂਡ ਤੋਂ ਮੁੰਡਾ ਕਰਕੇ ਗਿਆ ਰੰਧਾਵਾ, ਮੈਂ ਕਾਫੀ ਹੱਦ ਤੱਕ ਸਹਿਮਤ ਹਾਂ ਕਿ ਅਸੀਂ ਕਿਸ ਕਿਸਮ ਦੇ ਮੀਡੀਆ ਦੀ, ਜਿਹੜਾ ਉੱਥੇ ਟ੍ਰੈਡੀਸ਼ਨਲ ਮੀਡੀਆ ਹੈ, ਜਿੰਨੇ ਵੀ ਕੈਨੇਡਾ ਦੇ ਅਖਬਾਰ ਨਿਕਲਦੇ ਨੇ ਉਹ ਸਾਰੇ ਪਟਿਆਲਾ ਜਲੰਧਰ ਜਾਂ ਚੰਡੀਗੜ੍ਹ ਤੋਂ ਛਪਦੇ ਨੇ, ਜਾਂ ਇੱਥੋਂ ਜਾਂਦੇ ਨੇ ਉੱਥੇ ਪ੍ਰਿੰਟ ਹੋ ਕੇ ਵੱਢੇ ਜਾਂਦੇ ਨੇ, ਔਰ ਸਾਰਾ ਮੈਟਰ ਜਿਹੜਾ ਹੈ ਉਹਦੇ 'ਚ ਇੱਧਰੋਂ ਉੱਧਰੋਂ ਜਿਹਨੂੰ ਅਸੀਂ ਟਾਂਕਾ ਪੱਤਰਕਾਰੀ ਦਾ ਨਾਮ ਕਾਫੀ ਹੱਦ ਤੱਕ ਦਿੰਦੇ ਰਹੇ, ਉਸ ਕਿਸਮ ਦੀ ਪੱਤਰਕਾਰੀ ਜ਼ਿਆਦਾਤਰ ਹੋ ਰਹੀ ਹੈ। ਰੇਡੀਓ 'ਚ ਬਹੁਤ ਕਾਮਯਾਬ ਹੈ, ਲੇਕਿਨ ਰੇਡੀਓ ਦੀ ਕਾਮਯਾਬੀ ਵੱਡੀ ਗੱਲ ਹੈ ਕਿ ਕੈਨੇਡਾ ਦਾ ਰੇਡੀਓ ਆਜ਼ਾਦ ਬਹੁਤ ਹੈ, ਉੱਥੇ ਜੋ ਮਰਜ਼ੀ ਸਾਡੇ ਵਾਂਗ ਉੱਥੇ ਕਿਸੇ ਕਿਸਮ ਦੀ ਆਜ਼ਾਦੀ ਜਿਹੜੀ ਹੈ ਮੀਡੀਆ ਦੀ ਉੱਥੇ ਪਾਬੰਦੀ ਨਹੀਂ। ਕੈਨੇਡਾ 'ਚ ਪਾਬੰਦੀ ਬਹੁਤ ਘੱਟ ਹੈ ਔਰ ਲੋਕਾਂ ਦੀ ਪਾਰਟੀਸਪੇਸ਼ਨ ਰੇਡੀਓ 'ਤੇ ਬਹੁਤ ਜ਼ਿਆਦਾ ਹੈ। ਮੈਂ ਰੇਡੀਓ ਦੇ 2 ਪ੍ਰੋਗਰਾਮ ਉੱਥੇ ਕਰਦਾ, ਲੋਕ ਫੋਨ ਇਨ ਪ੍ਰੋਗਰਾਮ ਉੱਥੇ ਬਹੁਤ ਟਾਕ ਸ਼ੋ ਬਹੁਤ ਲਾਈਕ ਕਰਦੇ ਨੇ ਜਿਹੜਾ ਕਿ ਸਾਡੇ ਹਲੇ ਤੁਹਾਡੇ ਮੀਡੀਆ ਦੇ ਵਿੱਚ ਨਹੀਂ। ਔਰ ਜਿਹੜੀ ਗੱਲ ਉੱਥੇ ਚੰਗੀ ਹੈ, 2-way ਜਿਹੜਾ ਕਮਿਊਨੀਕੇਸ਼ਨ ਹੈ, ਮੈਂ ਇੱਕ ਪ੍ਰੋਗਰਾਮ ਕਰ ਰਿਹਾ 'ਚ ਇੱਕ ਇਸ਼ਤਿਹਾਰ ਦਿੱਤਾ ਕਿ ਇੱਕ ਪੰਜਾਬੀ ਇੰਡੀਅਨ ਹੋਟਲ ਨੂੰ ਇੱਕ ਕੁੱਕ ਦੀ ਲੋੜ ਹੈ, ਉਹਦਾ ਟੈਲੀਫੋਨ ਹੁੰਦਾ ਹੈ ਵੀ ਕੁੱਕ ਨੂੰ ਪੈਸੇ ਕਿੰਨੇ ਮਿਲਣਗੇ, ਔਰ ਜਿਹੜਾ ਐਂਕਰ ਉਹਦੇ 'ਚ ਜਵਾਬ ਦੇ ਰਿਹਾ ਵੀ ਤੂੰ ਫਲਾਣੇ ਬੰਦੇ ਨੂੰ ਮਿਲ ਲੈ ਸ਼ਾਇਦ ਇੰਨੇ ਕੁ ਡਾਲਰ ਤੈਨੂੰ ਮਿਲ ਜਾਣਗੇ। ਸੋ ਇਸ ਕਿਸਮ ਦਾ ਮੀਡੀਆ ਜਿਹੜਾ ਜੜਾਂ ਲਾਉਣ 'ਚ ਵੀ, ਲੇਕਿਨ ਕਰ ਕੀ ਰਿਹਾ, ਮੀਡੀਆ ਦੀ ਕੰਟਰੀਬਿਊਸ਼ਨ ਕੀ ਹੈ, ਪੰਜਾਬੀਆਂ 'ਚ ਸਰਦਾਰੀ ਕਾਇਮ ਕਰਨ ਦੀ, ਗੁਰਦੁਆਰਿਆਂ 'ਚ ਸਰਦਾਰੀ ਕਾਇਮ ਕਰਨ ਦੀ, ਗੁਰਦੁਆਰਿਆਂ ਦੇ ਗਰੁੱਪਾਂ 'ਚ ਸਰਦਾਰੀ, ਜੇ ਇੱਕ ਗਰੁੱਪ ਨੇ ਰੇਡੀਓ ਚਲਾ ਲਿਆ, ਇੱਕ ਗਰੁੱਪ ਨੇ ਅਖਬਾਰ ਚਲਾ ਲਿਆ, ਦੂਜੇ ਗਰੁੱਪ ਨੇ ਦੂਜਾ ਅਖਬਾਰ ਜਾਂ ਉਹਦੀ ਸਪੋਰਟ ਕਰਨੀ ਸ਼ੁਰੂ ਕਰਤੀ। ਅਸੀਂ ਉਸ ਧਰਤੀ 'ਤੇ ਜਾ ਕੇ ਆਪਣੇ ਗਰੁੱਪਾਂ 'ਚ ਵੰਡੇ ਹੋਏ ਹਾਂ।
जेड़ी पछाण लगातार असीं चाहुंदे आ कि साडी उस लोकां च की पछाण होवे जिथे मल्टीकल्चरलिज्म की गल होंदी आ उत्थे साडी की पछाण होवे उहदे पॉजिटिव पक्ष जिहड़े ने उह दो तिन बहुत वधिया ने। उह कदों जदों सुनामी आई और सैंडी आई तुसीं देखिआ लंगर जिवें लगे उसे तरीके नाल जदों भी कोई विपता आउंदी आ सारे लोग उदों इक वक्खरी ते पॉजिटिव पहचान की गल करदे ने। लेकिन ज्यादातर उत्थों दा मीडिया जिहड़ा नेटिव मीडिया नॉट पंजाबी मीडिया मैं उहनां नाल ज्यादा गल कीती इक दो एडिटर्स नाल मैं कहा भी तुसीं व्हाई यू आर डूइंग दिस नेटिव रिपोर्टिंग फॉर आर पीपल उन्होंने की किया हो सू खास तौर पर कनेडा वैनकूवर ब्रिटिश कोलंबिया की गल मैं कर रहा उसे प्रोविंस अखबार के एडिटर मेरी मुलाकात हुई वह कर की रहे सू जो नशिया का कर भी रहे असि नशिया इधर उधर ले जाने का जो काम है वह उन्होंने ज्यादा हाईलाइट कर रहे हैं। जे असी अपनी सही पहचान बनानी है जी पहचान की जी गल लगातार असं करने की कोशिश कर रहे हैं किते ना किते सानू एक गल साडी नवी पीढ़ी जिहड़ी कर रही है उहनू इह करनी पएगी कि सानू उत्थों दे लोकां नाल अपना इंटरैक्शन बनाउणा पएगा असीं उस तों बहुत दूर भजदे हां। नंबर दो जिहड़ी गल बहुत ज्यादा असीं इत्थे उठाई है मीडिया ने भी उठाई है और मीडिया नूं उठाउणी बनदी है मैं एक गल कह के खत्म कर रहा अपनी गल एक सक्सैस स्टोरी जो असीं दे रहे हैं हालांकि पोलिटिकल सक्सैस स्टोरी किस तरह होनी है यह भी सानू पता है आपां इस गल नूं जानदे हां तुसीं भी जानदे हो जिहड़े उत्थों आए हो उत्थे एक सक्सैस स्टोरी की तां गल आपां करदे हां। एक बंदा जिहड़ा जांदा है मैं उहनूं गल कीती मैं यार तू एक विक्टोरिया तों अगे एक छोटा जिहा आईलैंड ते बंदा बैठा है इत्थों दा डॉक्टर है मैं इहनूं पुछिआ वी किवें लग रिहा तू इन्नी वधिया जगह ते बैठा है तूं हुण रेस्टोरेंट बना लिया ਉਹ ਕਹਿੰਦਾ ਤੁਸੀਂ ਮੇਰੀ ਸਕਸੈਸ ਨੂੰ ਤਾਂ ਦੇਖ ਰਹੇ ਹੋ ਮੈਨੂੰ ਹੋਵੇ 6 ਸਾਲ ਘਰੋਂ ਨਿਕਲੇ ਨੂੰ ਵਿਆਹ ਕਰਾ ਕੇ ਆਇਆ ਸੀ ਮੇਰੇ ਬੱਚੇ ਨੇ ਕਦੋਂ ਚੱਲਣਾ ਸਿੱਖਿਆ ਮੇਰੇ ਬੱਚੇ ਨੇ ਮੰਮਾ ਕਹਿਣਾ ਕਦੋਂ ਸਿੱਖਿਆ ਪਾਪਾ ਕਹਿਣਾ ਕਦੋਂ ਸਿੱਖਿਆ ਇਹ ਮੇਰੇ ਨਸੀਬ ਚ ਨਹੀਂ ਮੇਰਾ ਜਿਹੜਾ ਇਹ ਦੁੱਖ ਹੈ ਇਹ ਕੌਣ ਲਿਖੂਗਾ ਇਹਦੇ ਬਾਰੇ ਕੌਣ ਗੱਲ ਕਰੂਗਾ ਤੁਸੀਂ ਸਾਡੀਆਂ ਸਕਸੈਸ ਸਟੋਰੀ ਲਿਖ ਕੇ ਸਾਨੂੰ ਡਾਲਰ ਕਮਾਉਣ ਦੀ ਗੱਲ ਕਰਦੇ ਹੋ ਇਸ ਕਿਸਮ ਦੀ ਗੱਲ ਜਿਹੜੀ ਹੈ ਸਾਨੂੰ ਕਰਨੀ ਚਾਹੀਦੀ ਹੈ ਬਹੁਤ